प्रेस कॉन्फ्रेंस इदा जी जिहड़ा सिद्धू मूसेवाला तुसी सारे पत्रकार भरा ऑलरेडी जानते ही हो, मैं कईयां दे मोबाइल ते सिद्धू दी फोटो भी देख रहा लगी हुई है, तो बड़े लोग उन्हूं प्यार करते, अज उन्दे कतल नूं काफ़ी समा हो गया पर अज भी उन्हां दा जिहड़ा परिवार है उन्हां दे फादर साहब या उन्हां दे मदर तुसी देख रहे हो इस उम्र दे विच भी मैं तो ठोकरां ही कहांगा कि दर दर दीआं ठोकरां इंसाफ लैण वास्ते जिहड़ियां उह खा रहे है। मेरा सिर्फ एक सिंपल जा सिगा मैटर कि सिद्धू का जिहड़ा कतल होया वो इस काले रंग की गड्डी 'च होया जिन्हों पता नहीं गिनती दे विच कितनियां गोलियां वजियां, मीडिया बेहतर जानता। तो मैं तो यही सरकार को गुजारिश करांगा क्योंकि भगवंत मान उदा भी बहुत वधिया काम कर रहे हैं तो लोगों ने उन्होंने चुनिया, तो मैं गुजारिश करांगा कि देखो उन्हां दी इंडस्ट्री नाल रिलेटेड सी सिद्धू भी या आप जान या उन्होंने उन्होंने फादर साहब को बुला के इन्हों का जोड़ा जो चाहते हैं उन्होंने फास्ट ट्रैक मतलब जल्दी कराया जाए जो भी उन्होंने हल। सिद्धू मूसे नहीं नहर च नहीं गई जी, नहर से तो मैं आप चला के लैके गया। क्यों की कारण की सी तुसीं उत्थे छड के आ गए नहर दे विच उस तो बाद तुसीं आ गए? नहीं छड के नहीं मैं गया जी, मैं उत्थे अद्धा घंटा उत्थे बैठा रहा तुहाडे पंजाब केसरी दे पत्रकार वीर मैनूं मिले सी उत्थे। हां जी छड्डी क्यों? क्योंकि स्टार्ट नहीं हो रही सी, स्टार्ट नहीं ना हो रही सी, बंद सी भाजी सिटिंग दा रीजन की सी? क्यों सिटिंग दा रीजन की सी? सिटी थोड़ा जी ओ तां रखी आ उत्थे नहर दे अंदर। हां जी नहर नहीं, ओ जिहड़ी जो भी नहर नहीं उहनूं कहा जा सकदा। नहीं जदों जदों तुहाडी कार नूं मौके तों लोकां ने कढ्या क्रेन नाल कढ्या, कार तां नहर दे विच सी? नहीं लोकां ने नहीं कढ्या क्रेन, असीं आप खुद बुलाई है। हां क्योंकि उत्थे जिहड़े बच्चे छोटे छोटे नहाउंदे आ ठीक है, असीं उहनां नूं पुछिया बच्चिआं नूं कि सवेरे दिक्कत ना आवे, उह कहिंदे भाजी इहनां नूं कढ दिओ, फिर उहनां ने बच्चिआं दी मदद नाल वी कढ्ढी बाहर। पहलां बच्चिआं ने मदद कीती उहनूं थल्ले लिजाण वास्ते भी, ਤੁਸੀਂ ਵੀਡੀਓ ਦੇਖੋ ਬਹੁਤ ਵਧੀਆ ਤਰੀਕੇ ਨਾਲ ਵੀਡੀਓ ਮੈਂ ਦੇਖੀ ਕਿ ਤੁਹਾਡੇ ਪੱਤਰਕਾਰ ਕਿਸੇ ਵੀਰ ਨੇ ਬਣਾਈ ਹੈ, ਮੈਂ ਸਾਰੀ ਵੀਡੀਓ ਦੇਖੀ ਹੈ ਕਿ ਉਹ ਬੱਚੇ ਸਿਰਫ ਹੱਥ ਦੇ ਕੇ ਸਾਈਡ ਤੇ ਲਵਾ ਰਹੇ ਆ ਗੱਡੀ। ਕਾਰਨ ਕੀ ਸੀ ਭਾਜੀ ਉਹਨੂੰ ਜਾਣ ਦੋ ਤੁਸੀਂ ਭਾਜੀ, ਥੋੜਾ ਅੱਗੇ ਆ ਜਾਓਗੇ? ਕਾਰਨ ਕੀ ਸੀ ਭਾਜੀ? ਭਾਜੀ ਇਸ ਤੋਂ ਪਹਿਲਾਂ ਤੁਹਾਡੇ ਵੱਲੋਂ ਕੀ ਕੀਤਾ ਗਿਆ ਸੀ ਜਦੋਂ ਕਿ ਕਾਫੀ ਟਾਈਮ ਹੋ ਚੁੱਕਾ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਨੂੰ, ਪਹਿਲਾਂ ਕਿਹੜੀ ਤੁਹਾਡੇ ਵੱਲੋਂ ਕੋਈ ਕੀਤਾ ਗਿਆ ਸੀ ਕੋਈ ਪ੍ਰੋਟੈਸਟ ਜਾਂ ਕੁਛ ਉੱਥੇ ਜਾ ਕੇ? ਨਹੀਂ ਮੇਰਾ ਪਹਿਲਾ ਹੀ ਪ੍ਰੋਟੈਸਟ ਹੈ ਜੀ। इस तो बाद असी बुलाई कहिंदे क्रेन जिहड़ी गड्डी उस नहर च बच्चे साइकिल भी चलांदे जी, ओह तो फिर गड्डी है जी। सुखबीर बादल दी बसां दी वीडियो देखी सी ते उस दौरान मैं जिहड़ी महिंद्रा थार नूं लिजा के उहदा एक्सपेरिमेंट कीता जिहड़ा कामयाब नहीं होया। हां कामयाब नहीं होया ते मतलब तुसीं इह जिहड़ा जानबूझ के लै के गए सी? नहीं कामयाब होया नहीं, तुसीं जो कह रहे हो सही है, कामयाब नहीं होया, तुहाडे सामने गड्डी उत्थे ही खड़ी है। सर एक मिनट, कह रहे हो कि सिद्धू मूसेवाला करके एक पास, सर एक मिनट, एक मिनट, नहीं उन्हां दे सवाल दा जवाब दित्ता ना जी मैं तां। सर एक पहले गल दो, इत्थों करो तुसीं की सोच के गए सी पहला उत्थे? ਤੁਸੀਂ ਟੈਸਟ ਕਰਨ ਗਏ ਸੀ ਸਿੱਧੂ ਲਈ, ਪ੍ਰੋਟੈਸਟ ਕਰਨ ਗਏ ਸੀ ਜਾਂ ਕੀ ਕਰਨ ਗਏ ਸੀ? ਸਿੱਧੂ ਬਾਰੇ ਮੇਰਾ ਕਾਫੀ ਦਿਨਾਂ ਤੋਂ ਮੇਰੇ ਮਨ 'ਚ ਵਲਵਲਾ ਚੱਲ ਰਿਹਾ ਸੀ ਕਿਉਂਕਿ ਮੈਂ ਦੇਖਦਾ ਉਹਦੇ ਫਾਦਰ ਜਿਹੜੇ ਆ ਬਹੁਤ ਪ੍ਰੋਟੈਸਟ ਕਰ ਰਹੇ। ਤੁਸੀਂ ਤਾਂ ਘਰੋਂ ਗੱਡੀ ਲੈ ਗਏ ਸੀ ਸਿੱਧੂ ਵਾਸਤੇ? ਬਿਲਕੁਲ ਜੀ। ਸੁਖਬੀਰ ਬਾਦਲ ਵੀ ਜਿਹੜੀ ਗੱਲ ਕਰ ਰਹੇ ਹੋ ਸਹੀ ਕਰ ਰਿਹਾ, ਉਹ ਵੀ ਕਹਿੰਦਾ ਮੈਂ ਬੱਸਾਂ ਚਲਾਣੀਆਂ ਪਾਣੀ 'ਚ, ਸਹੀ ਕਹਿ ਰਿਹਾ। ਸਿੱਧੂ ਦੀ ਗੱਲ ਨੂੰ ਜਾਂ ਤੁਸੀਂ ਨਹਿਰ ਦੇ ਵਿੱਚ ਜਾਂ ਕਿੱਦਾਂ ਤੁਸੀਂ ਗੱਲ ਤਾਂ ਕੋਈ ਕਰੇ ਨਹੀਂ ਗਏ, ਤੁਸੀਂ ਕਹਿ ਰਹੇ ਆ ਕਿ ਸੁਖਬੀਰ ਬਾਦਲ ਦੀ ਗੱਲ ਕਦੇ ਤੁਸੀਂ ਕੋਈ ਗੱਲ ਭਾਜੀ ਤੁਸੀਂ ਆਪਣੀ ਗੱਲ ਦੱਸੋ, ਤੁਸੀਂ ਨਹਿਰ ਦੇ ਵਿੱਚ ਪਾਣੀ ਵਾਲੀ ਜਗ੍ਹਾ ਦੇ ਵਿੱਚ ਤੁਸੀਂ ਗੱਡੀ ਲਿਜਾ ਕੇ ਉਹਦੇ ਵਿੱਚ ਛੱਡ ਦਿੱਤੀ, ਉਹਦਾ ਕੀ ਕਾਰਨ? ਉੱਥੇ ਬੱਚੇ ਨਹਾ ਵੀ ਰਹੇ ਸੀ, ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ ਸੀ। ਨਹੀਂ ਬੱਚਿਆਂ ਨੇ ਖੁਦ ਤਾਂ ਗੱਡੀ ਥੱਲੇ ਲੈ ਕੇ ਗਏ ਜੀ,
ਨੁਕਸਾਨ ਕਿਦਾਂ ਹੋ ਜਾਏਗਾ ਬੱਚੇ ਕਿਦਾਂ ਲੈ ਕੇ ਚਲੇ ਗਏ ਤੁਹਾਡੀ ਗੱਡੀ ਤੁਹਾਡੀ ਬਿਨਾ ਪਰਮਿਸ਼ਨ ਤੋਂ ਲੈ ਕੇ ਚਲੇ ਗਏ ਬੱਚੇ ਤੁਹਾਨੂੰ ਵੀਡੀਓ ਦੇ ਦਿੰਨੇ ਤੁਹਾਨੂੰ ਸੱਦ ਕੇ ਲਗਾਏ ਬੱਚੇ ਕੋਲ ਤੁਸੀਂ ਚਲਾ ਰਹੇ ਸੀ ਜਾਂ ਬੱਚੇ ਚਲਾ ਰਹੇ ਸੀ ਨਹੀਂ ਬੱਚੇ ਤੁਹਾਨੂੰ ਦਿਖਾ ਦਿੰਨੇ ਜੀ ਬਹੁਤ ਵਧੀਆ ਵੀਡੀਓ ਤੁਹਾਡੇ ਜਰਨਲਿਸਟ ਵੀਰ ਨੇ ਜਦੋਂ ਗੱਡੀ ਕੱਢੀ ਹੈ ਉਦੋਂ ਤੁਸੀਂ ਮੌਕੇ ਤੇ ਸੀਗੇ ਨਹੀਂ ਕਿੱਥੇ ਉੱਥੇ ਨਹੀਂ ਮੈਂ ਅੱਧਾ ਘੰਟਾ ਮੈਂ ਬੈਠਾ ਰਿਹਾ ਉੱਥੇ ਉਸ ਤੋਂ ਬਾਅਦ ਕਿੱਥੇ ਗਏ ਉਸ ਤੋਂ ਬਾਅਦ ਕਿੱਥੇ ਚਲੇ ਗਏ ਸੀ ਉਸ ਤੋਂ ਬਾਅਦ ਮੈਂ ਆਪਣੀ ਗੁੜੀਆ ਨੂੰ ਸਕੂਲੋਂ ਲੈਣ ਗਿਆ ਕਿਉਂਕਿ ਅਗਰ ਜੇ ਤੁਸੀਂ ਥਾਰ ਨਹਿਰ 'ਚ ਵਾੜੀ ਹੈ ਤੁਸੀਂ ਖੁਦ ਕਹਿ ਰਹੇ ਸੀ ਬਾਹਰ ਮੈਂ ਖੁਦ ਮਸ਼ੀਨ ਮੰਗਾਈ ਹੈ ਗੱਡੀ ਬਾਹਰ ਕੱਢੀ ਹੈ ਤੁਸੀਂ ਮੌਕੇ ਤੇ ਸੀ ਨਹੀਂ ਮੌਕੇ ਦੇ ਉੱਥੇ ਲੋਕ ਸੀਗੇ ਜਿਹੜੇ ਸਟੈਂਡ ਦੇ ਆਲੇ ਦੁਆਲੇ ਹੈਗੇ ਉਹਨਾਂ ਨੇ ਮੈਂ ਮੌਕੇ ਤੇ ਸੀ ਜਦੋਂ ਆਈ ਹੈ ਕਰੇਨ ਆਈ ਹੈ ਮੌਕੇ ਤੇ ਪੁਲਿਸ ਵੀ ਆਈ ਉਹ ਤੁਹਾਨੂੰ ਲੱਭਦੀ ਰਹੀ ਨਹੀਂ ਮੈਨੂੰ ਕੋਈ ਪੁਲਿਸ ਦਾ ਫੋਨ ਨਹੀਂ ਆਇਆ सिद्धू मूसेवाला मरिया वा तुसी मैनू स्टंट कह रहे हो ठीक है वो मरिया भाजी मरिया वो स्टंट नहीं किया ਉਹਨੇ ਸਟੰਟ ਨਹੀਂ ਕੀਤਾ ਕੋਈ ਇਹ ਪ੍ਰੋਟੈਸਟ ਵੀ ਨਹੀਂ ਸੀਗਾ ਤੁਹਾਡਾ ਕਿਹੜਾ ਜਿਹੜਾ ਗੱਡੀ ਤੁਸੀਂ ਪਾਣੀ ਦੇ ਵਿੱਚ ਇੱਕ ਹੀ ਪ੍ਰੋਟੈਸਟ ਸੀ ਉਹਨਾਂ ਦੇ ਮਾਪੇ ਨੂੰ ਕੋਈ ਸਾਥ ਦੇਣ ਵਾਲੀ ਗੱਲ ਸੀ ਦੇਖੋ ਜੇ ਕਿੰਨੀ ਵਾਰੀ ਜਾ ਕੇ ਉਹਨਾਂ ਦੇ ਮਾਪੇ ਨੂੰ ਮਿਲੇ ਉਹ ਕਿੰਨੀ ਵਾਰੀ ਉਹਨਾਂ ਦਾ ਤੁਸੀਂ ਨਹੀਂ ਮੈਂ ਤੁਹਾਡੇ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਦੇਖਿਆ ਜੀ ਉਹਨਾਂ ਨੂੰ ਤਕਰੀਬਨ ਤੁਸੀਂ ਗਏ ਨਹੀਂ ਕਦੇ ਉਹ ਜਲੰਧਰ ਵੀ ਆਏ ਸੀ ਉਹਦੇ ਪਰਿਵਾਰ ਨਾਲ ਤੁਸੀਂ ਮਿਲੇ ਸੀ ਉਹਨਾਂ ਨੂੰ ਰਿਸ਼ਤੇਦਾਰੀ ਹੈ ਜਾਂ ਉਹਦਾ ਜਾਣਦੇ ਹੋ ਨਹੀਂ ਮੈਂ ਉਹਦਾ ਉਦਾਂ ਹੀ ਚਹੇਤਾ ਮੈਂ ਫੈਨ ਹਾਂ ਉਹਨਾਂ ਨਹੀਂ ਭਾਜੀ ਜਦੋਂ ਜਲੰਧਰ ਵੀ ਆਏ ਸੀ ਇਲੈਕਸ਼ਨਾਂ ਦੇ ਦੌਰਾਨ ਉਹਦੇ ਮੰਮੀ ਪਾਪਾ ਉਦੋਂ ਤੁਸੀਂ ਉਹਨਾਂ ਨੂੰ ਮਿਲੇ ਸੀ ਨਹੀਂ ਮੈਂ ਜਾਂ ਉੱਥੇ ਕਦੇ ਮੂਸੇਵਾਲ ਗਏ ਸੀ ਨਹੀਂ ਮੈਂ ਤੁਸੀਂ ਕਦੇ ਕੋਈ ਲੋਕਾਂ ਨੇ ਇੰਨਾ ਰੋਸ ਪ੍ਰਦਰਸ਼ਨ ਵੀ ਕੀਤਾ ਸੀ ਜਦੋਂ ਸਿੱਧੂ ਮੂਸੇਵਾਲਾ ਜੀ ਦੀ ਡੈਥ ਹੋਈ ਸੀ ਤੇ ਕਾਫੀ ਰੋਹ ਪਾਇਆ ਗਿਆ ਸੀ ਤੇ ਅੱਜ ਤੱਕ ਪ੍ਰੋਟੈਸਟ ਕਰ ਵੀ ਰਹੇ ਆ ਤੁਸੀਂ ਕਦੇ ਕੋਈ ਪ੍ਰੋਟੈਸਟ ਵਿੱਚ ਹਿੱਸਾ ਲਿਆ ਨਹੀਂ ਅੱਜ ਗੱਡੀ ਨੂੰ ਲੈ ਕੇ ਤੁਸੀਂ ਜਿਹੜਾ ਉੱਥੇ ਇਹਦੇ ਵਿੱਚ ਦੱਸਦਾ ਹੋ ਸਕਦਾ ਕਿ ਤੁਸੀਂ ਹੋਰ ਕੋਈ ਉਹਦੇ ਵਿੱਚ ਤੁਹਾਡੀ ਕੀ ਮਨਸ਼ਾ ਸੀ ਕੋਈ ਹੋਰ ਵੀ ਮਨਸ਼ਾ ਹੋ ਸਕਦੀ ਹੈ ਕਿ ਕੋਈ ਕੀ ਮਨਸ਼ਾ ਹੋ ਸਕਦੀ ਹੈ ਜੀ ਇਹ ਤਾਂ ਤੁਸੀਂ ਦੱਸ ਸਕਦੇ ਹੋ ਨਾ ਤੁਸੀਂ ਕਹਿ ਰਹੇ ਹੋ ਨਾ ਮਨਸ਼ਾ ਹੋ ਸਕਦੀ ਮੈਨੂੰ ਤਾਂ ਪਤਾ ਨਹੀਂ ਜੀ ਕੀ ਮਨਸ਼ਾ ਹੋ ਸਕਦੀ ਤੁਸੀਂ ਭਾਜੀ ਗੱਡੀ ਲੈ ਕੇ ਗਏ ਨਾਲ ਦੇ ਵਿੱਚ ਗੱਡੀ ਖੜੀ ਕੀਤੀ ਖੜੀ ਕਰਨ ਦਾ ਕਾਰਨ ਕੀ ਸੀਗਾ ਕਿ ਤੁਸੀਂ ਇੱਥੋਂ ਦੀ ਕਿਉਂ ਲੈ ਕੇ ਗਏ ਆਪਣੇ ਘਰੋਂ ਗੱਡੀ ਭਾਜੀ ਮੈਂ ਤੁਹਾਨੂੰ ਦੱਸੀ ਤੇ ਜਾ ਰਿਹਾ ਹਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੋਇਆ ਉਹਨੂੰ ਉਹਦਾ ਜਿਹੜਾ ਫੈਸਲਾ ਜਾਂ ਜੋ ਵੀ ਹੈ ਉਹ ਫਾਸਟ ਟਰੈਕ ਹੋਣਾ ਚਾਹੀਦਾ ਪਰ ਉੱਥੇ ਕਿਤੇ ਵੀ ਤੁਸੀਂ ਸਿੱਧੂ ਮੂਸੇਵਾਲਾ ਦੀ ਕੋਈ ਵੀ ਚੀਜ਼ ਮੈਂਸ਼ਨ ਨਹੀਂ ਕੀਤੀ ਨਹੀਂ ਹੋਈ ਹੈ ਜੀ ਮੇਰੀ ਮੀਡੀਆ ਨਾਲ ਗੱਲ ਹੋਈ ਹੈ ਜੇਕਰ ਕੋਈ ਇਨਸਾਫ ਦੇ ਲਈ ਚੀਜ਼ ਕਰਦਾ ਤਾਂ ਕੁਝ ਉਹਦਾ ਪੋਸਟਰ ਫੋਟੋ ਕੁਝ ਤਾਂ ਹੁੰਦੀ ਨਾ ਉਸ ਟਾਈਮ ਤੇ ਤੁਸੀਂ ਜ਼ਰੂਰੀ ਨਹੀਂ ਕਤਲ ਕਰਦੇ ਭਾਜੀ ਤੁਸੀਂ ਨਾਲ ਆਏ ਹੋ ਨਾ ਜੀ ਬੈਠੇ ਹੋਏ ਹੋ ਕਾਨਫਰੰਸ ਦੇ ਵਿੱਚ ਤੁਹਾਨੂੰ ਕਹਿ ਕੇ ਕੀ ਲਿਆਂਦਾ ਗਿਆ ਤੇ ਕੀ ਗੱਲ ਹੈਗੀ ਪੂਰੀ ਤੁਸੀਂ ਦਾ ਹਾਂ ਤਾਂ ਸਰ ਵੈਸੇ ਕਿਹਾ ਪ੍ਰੈਸ ਕਾਨਫਰੰਸ ਤੇ ਆਇਓ ਜਰਾ ਬਿਨਾਂ ਮੁੱਦੇ ਤੋਂ ਸਰ ਤੁਸੀਂ ਕੋਲ ਬੈ ਗਏ ਤੁਹਾਨੂੰ ਪਤਾ ਨਹੀਂ ਮੁੱਦੇ ਤੋਂ ਬਿਨਾਂ ਕੋਲ ਬੈ ਗਏ ਨਹੀਂ ਮੁੱਦਾ ਇਹ ਹੀ ਹੈ ਥਾਰ ਵਾਲਾ ਹੀ ਹੋ ਹੋਰ ਤਾਂ ਕੋਈ ਨਹੀਂ ਨਹੀਂ ਪਤਾ ਤੁਹਾਨੂੰ ਪੂਰਾ ਨਾਮ ਨਹੀਂ ਸਮਝਾਇਆ ਹੋਇਆ ਕੁਝ ਨਹੀਂ ਮੈਂ ਟੈਲੀਫੋਨ ਕੀਤਾ ਕਹਿੰਦੇ ਆਇਓ 2 ਮਿੰਟ ਉੱਥੇ ਪਹਿਲਾਂ ਤਾਂ ਫਾਰ ਕਿਉਂ ਗਏ ਕੋਈ ਹੋਰ ਤਰੀਕਾ ਵੀ ਹੋ ਸਕਦਾ ਸੀ ਇਹ ਜਿਹੜਾ ਇਨਸਾਫ ਨਹੀਂ ਮਿਲ ਰਿਹਾ ਇਹਨੂੰ ਤੁਸੀਂ ਹਾਈਲਾਈਟ ਕਰ ਰਹੇ ਇੱਕ ਤਰ੍ਹਾਂ ਕਿ ਇਨਸਾਫ ਜਲਦੀ ਮਿਲੇ ਫਾਸਟ ਟੈਗ ਤੇ ਮਿਲੇ ਕੋਈ ਹੋਰ ਤਰੀਕਾ ਵੀ ਹੋ ਸਕਦਾ ਸੀ ਮੋਹਿਤ ਸਿੰਘ ਜੀ ਕਿਹੜਾ ਤਰੀਕਾ ਤੁਸੀਂ ਦੱਸ ਦਿਓ ਸਰ ਉਹਦਾ ਕਈ ਲੋਕੀ ਰੋਸ ਪ੍ਰਦਰਸ਼ਨ ਕਰਦੇ ਆ ਕਈ ਧਰਨੇ ਲਗਾਉਂਦੇ ਆ ਤਾਂ ਤੁਸੀਂ ਇੱਕ ਨਵਾਂ ਤਰੀਕਾ ਚੁਣਿਆ ਮੋਹਿਤ ਸਿੰਘ ਜੀ ਤੁਸੀਂ ਕੋਈ ਬਿਹਤਰ ਤਰੀਕਾ ਦੱਸ ਦਿਓ ਮੈਨੂੰ ਮੈਂ ਉਹ ਤਾਂ ਨਹੀਂ ਤੁਸੀਂ ਉੱਥੇ ਕੋਈ ਗੱਡੀ ਮੇਰੀ ਗੱਲ ਸੁਣੋ ਤੁਸੀਂ ਉੱਥੇ ਗੱਡੀ ਲੈ ਗਏ ਜਿਹੜੀ ਆਪਣੀ ਨਿਊਜ਼ ਕਿਹੜੀ ਸੋਸ਼ਲ ਮੀਡੀਆ ਜਲੰਧਰ ਤੋਂ ਹਾਂਜੀ ਮੈਂ ਦੇਖ ਰਿਹਾ ਤੁਹਾਡਾ ਨਾਮ ਪੜਿਆ ਮੈਂ ਮੋਹਿਤ ਸਿੰਘ ਜੀ ਸਰ ਤੁਸੀਂ ਨਾ ਉੱਥੇ ਮੇਰੀ ਗੱਲ ਸੁਣੋ ਗੱਡੀ ਲੈ ਕੇ ਗਏ ਮਨ ਚ ਪ੍ਰੇਰਨਾ ਕਿੱਥੋਂ ਮਿਲੀ ਕਿ ਇਹ ਤਰੀਕਾ ਬੈਟਰ ਹੋ ਸਕਦਾ ਜਾਂ ਕੋਈ ਹੋਰ ਤਰੀਕਾ ਨਹੀਂ ਅਸੀਂ ਅਪਣਾਇਆ ਸਰ ਬਾਏ ਪ੍ਰੋਫੈਸ਼ਨ ਤੁਸੀਂ ਕੀ ਹੈਗੇ ਮੈਂ ਵਕੀਲ ਹਾਂ ਜੀ ਤੇ ਸਰ ਤੁਸੀਂ ਖੁਦ ਵਕੀਲ ਹੈਗੇ ਤੁਹਾਨੂੰ ਹੋਰ ਕੋਈ ਤਰੀਕੇ ਸਾਨੂੰ ਸਰ ਕੋਈ ਪਤਾ ਹੋਣ ਤਾਂ ਕਿ ਵੱਧ ਤੋਂ ਵੱਧ ਸਾਨੂੰ ਜਲਦੀ ਇਨਸਾਫ ਮਿਲ ਸਕੇ ਜੀ ਜੀ ਸਰ ਆਰਕੇ ਤਾਂਤਰਿਕ ਅਗੋਰੀ ਤਾਂਤਰਿਕ ਇਨ ਕਾਮਖਿਆ ਅਸੀਂ ਕਹਿੰਦੇ ਨਹੀਂ ਕਰਕੇ ਦਿਖਾਉਂਦੇ ਹਾਂ ਕਿਸੇ ਵੀ ਤਰ੍ਹਾਂ ਦਾ ਕਾਲਾ ਜਾਦੂ ਕਰੋ ਜਾਂ ਤੁੜਵਾਓ ਕੇਵਲ 8 ਘੰਟਿਆਂ ਵਿੱਚ ਸਿਰਫ 5 ਘੰਟਿਆਂ ਵਿੱਚ ਅੱਜ ਹੀ ਵਸ਼ੀਕਰਨ ਕਰਵਾਓ ਜਾਂ ਫਿਰ ਤੁੜਵਾਓ ਕਾਰੋਬਾਰ ਨੌਕਰੀ ਪ੍ਰੇਮ ਵਿਵਾਹ ਝਗੜੇ ਦੁਸ਼ਮਣ ਤੋਂ ਛੁਟਕਾਰਾ ਵਿਦੇਸ਼ ਯਾਤਰਾ ਘਰੇਲੂ ਕਲੇਸ਼ ਪੜ੍ਹਾਈ ਵਿੱਚ ਰੁਕਾਵਟ ਸਿਰਫ 11 ਘੰਟੇ ਵਿੱਚ ਪਾਓ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਹੱਲ ਜੇਕਰ ਅੱਜ ਹੀ ਕਹਿ ਦਿੱਤਾ ਕਿ ਲੋਟਰੀ ਨਿਕਲੇਗੀ ਤਾਂ 100% ਲੋਟਰੀ ਕੱਢ ਕੇ ਦਿਖਾਉਂਦੇ ਹਾਂ ਕਾਲ ਜਾਂ ਵਟਸਐਪ ਕਰੋ 9460170252 ਉੱਤੇ ਸਾਡਾ ਪਤਾ ਹੈ ਕਾਮਖਿਆ ਪੀਠ ਗੁਹਾਟੀ ਅਸਮ ਪਿੰਨ ਕੋਡ ਹੈ 78101